कार्ड ना कटे तुसी फार्म भर के ना जमा करो। किस चीज का फार्म? राशन कार्ड का। तो आप लेके क्या आए हो अपने साथ? हम तो आधार कार्ड लेके आए हैं, ये हमारा आधार कार्ड राशन कार्ड ना कटे। सवेरे 7 बजे दे लाइन च लगे हुए हैं, 12 बज चुके हैं, भूखे प्यासे असी ते हाले तक साड़ी बारी नहीं है। सानू कोई मैसेज नहीं आया, एक दूजे तो पता लग गया भी राशन कार्ड कट्टे जाणगे, भी आधार कार्ड तो लिंक करा लो स्मार्ट कार्ड। कहिंदे भी ना राशन कार्ड दे जिहड़े मिलदे सुन राशन बंद हो जूगा कणक वगैरह ते जाके कमेटी च जाके करवा के आओ। की करा के आओ? कमेटी च जाके करवा के आओ। चेक कर रहे ना भी किसे ने गलत ना बना रखा हो। अच्छा, ते नाल की कागज पत्र तुसी लेके आए हो नाल करवाउण लई? आधार कार्ड है जी, स्मार्ट कार्ड हैगा। अच्छा, जिहड़ा बणाया होया राशन कार्ड ओह लेके आए। जिहड़ियां लैणा लगियां बिल्कुल गलत लगियां, ਇਹ ਵੈਰੀਫਿਕੇਸ਼ਨ ਅਲਬਤਾ ਲੋੜ ਨਹੀਂ ਸੀ, ਜੇ ਕਰਨੀ ਵੀ ਸੀ ਤਾਂ ਘਰ ਘਰ ਜਾ ਕੇ ਵੈਰੀਫਿਕੇਸ਼ਨ ਕਰਦੇ ਤਾਂ ਕਿ ਲੋਕਾਂ ਨੂੰ ਧੀਆਂ ਪੈਰਾਂ ਨੂੰ ਖੱਜਰ ਖੁਆਰਨਾ ਹੋਣਾ ਪੈਂਦਾ। ਇੱਥੇ ਤੜਕੇ ਦੀਆਂ ਵਿਚਾਰੀਆਂ ਖੜੀਆਂ, ਕਿਸੇ ਨੇ ਰੋਟੀ ਬਣਾਉਣੀ ਹੈ, ਕਿਸੇ ਨੇ ਬੱਚੇ ਕੱਪੜੇ ਧੋਣੇ ਆ, ਕਿਸੇ ਨੇ 20 ਕੰਮ ਕਰਨੇ ਸਾਰੀਆਂ ਪੈਰਾਂ ਨੇ। ਪਰ ਇਹ ਸਰਕਾਰ ਦਾ ਜੋ ਆਦੇਸ਼ ਹੈ ਜਮਾਂ ਹੀ ਇਹ ਕਹਿ ਲਓ ਵੀ ਗਰੀਬ ਲੋਕਾਂ ਦਾ ਗਲ ਕੁੱਟਣ ਵਾਲੀ ਗੱਲ ਹੈ। ਨਗਰ ਨਿਗਮ 'ਤੇ ਕਾਂਗਰਸ ਦਾ ਕਬਜ਼ਾ ਹੈ ਔਰ ਉਹ ਜਾਣ ਬੁੱਝ ਕੇ ਲੋਕਾਂ ਦੇ ਦਿਮਾਗ 'ਚ ਗੱਲ ਵਾੜਨਾ ਚਾਹੁੰਦੇ ਆ ਵੀ ਨਗਰ ਨਿਗਮ ਕਰ ਰਿਹਾ। ਨਗਰ ਨਿਗਮ ਦਾ ਇਹਦੇ 'ਚ ਕੋਈ ਲਿੰਕ ਨਹੀਂ ਹੈ, ਫੂਡ ਸਪਲਾਈ ਵਿਭਾਗ ਕਰ ਰਿਹਾ ਔਰ ਪੰਜਾਬ ਸਰਕਾਰ ਆਪ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਵੈਰੀਫਿਕੇਸ਼ਨ ਕਰਾ ਰਹੀ ਹੈ। ਇਹ ਜੋ ਵੈਰੀਫਿਕੇਸ਼ਨ ਹੈ ਜਿਤਨੇ ਵੀ ਰਾਸ਼ਨ ਕਾਰਡ ਬਣੇ ਹੋਏ ਹੈ, ਨੀਲੇ ਕਾਰਡ ਜਿਨ੍ਹਾਂ ਨੂੰ ਆਪਾਂ ਕਹਿੰਦੇ ਨੇ, ਅਤੇ ਉਹਦੇ ਸਰਕਾਰ ਦੀ ਤਰਫੋਂ ਆਦੇਸ਼ ਹੋਏ ਨੇ ਕਿ ਪੰਜਾਬ ਵਿੱਚ ਜਿਹੜੀ ਭਾਰਤ ਸਰਕਾਰ ਨੇ ਮੈਕਸੀਮਮ ਲਿਮਿਟ ਸੈੱਟ ਕੀਤੀ ਹੋਈ ਹੈ ਉਸ ਤੋਂ ਵੱਧ ਕਾਰਡ ਬਣੇ ਹੋਏ ਨੇ, ਅਤੇ ਇਸ ਕਰਕੇ ਜਿਹੜੇ ਆਯੋਗ ਲੋਕ ਹੈਗੇ ਜਿਨ੍ਹਾਂ ਜੋ ਇਹ ਲਾਭ ਲੈ ਰਹੇ ਨੇ ਉਹਨਾਂ ਨੂੰ ਪਹਿਚਾਣ ਦੀ ਲੋੜ ਹੈਗੀ ਹੈ, ਤਾਂ ਇਸ ਕਰਕੇ ਦੁਬਾਰਾ ਤੋਂ ਆਟਾ ਦਾਲ ਜਾਂ ਬਲੂ ਕਾਰਡਸ ਦੀ ਵੈਰੀਫਿਕੇਸ਼ਨ ਕਰਨ ਦੀ ਜ਼ਰੂਰਤ ਪਈ ਅਤੇ ਉਸੀ ਸਰਕਾਰ ਦੀ ਆਦੇਸ਼ ਦੇ ਤਹਿਤ ਇੱਥੇ ਬਠਿੰਡੇ ਜ਼ਿਲ੍ਹੇ ਵਿੱਚ ਵੀ ਇਹ ਕਾਰੀ ਹੋ ਰਿਹਾ। ਜਿਹੜੇ ਅਜੇ ਜਿਹੜਾ ਕਾਰਪੋਰੇਸ਼ਨ ਵਿੱਚ ਕੰਮ ਹੋ ਰਿਹਾ ਹੈ ਉਹ ਸਿਰਫ ਐਪਲੀਕੇਸ਼ਨ ਫਾਰਮਸ ਕਲੈਕਟ ਕਰ ਰਹੇ ਹੈ, ਕਿਉਂਕਿ ਉਹਦੇ ਵਿੱਚ ਕੀ ਹੈਗਾ ਕਿ ਹਰੇਕ ਵਿਅਕਤੀ ਨੇ ਜਿਹੜਾ ਵੀ ਵਿਅਕਤੀ ਹੈ ਜਿਹੜਾ ਵੀ ਨੀਲਾ ਕਾਰਡ ਧਾਰਕ ਹੈ ਉਹਨੇ ਆਪਣੇ ਤਰਫੋਂ ਇੱਕ ਫਾਰਮ ਭਰ ਕੇ ਸਾਨੂੰ ਦੇਣਾ ਹੈ, ਉਸ ਤੋਂ ਬਾਅਦ ਉਹਦੀ ਵੈਰੀਫਿਕੇਸ਼ਨ ਜਿਹੜੀ ਹੈਗੀ ਹੈ ਉਹ ਕਰ ਜਾ ਕੇ ਹੀ ਹੋਵੇਗੀ। ਪਰ ਫਿਰ ਵੀ ਆਪਾਂ ਜੇ ਮੈਨੂੰ ਪਤਾ ਲੱਗਿਆ ਕਿ ਉੱਥੇ ਜ਼ਿਆਦਾ ਭੀੜ ਹੈਗੀ ਹੈ ਤਾਂ ਉਸ ਵਾਰੇ ਮੈਂ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਆਪਾਂ ਜਿਹੜਾ ਉਹਨਾਂ ਦੇ ਫਾਰਮ ਹੈ ਉਹ ਵੀ ਜਿਹੜੇ ਰਾਸ਼ਨ ਡਿਪੋ ਲੈਵਲ ਹੈ ਉਸ 'ਤੇ ਕਲੈਕਟ ਕਰਵਾਈਏ, ਤਾਂ ਉਸ ਤੋਂ ਕਲੈਕਸ਼ਨ ਤੋਂ ਬਾਅਦ ਉਹ ਫਿਰ ਕਾਰਪੋਰੇਸ਼ਨ ਵਿੱਚ ਜਮ੍ਹਾਂ ਹੋਣ ਤਾਂ ਫਿਰ ਟੀਮਾਂ ਦੇ ਵਿੱਚ।